ਦੁਨੀਆ ਭਰ ਦੀਆਂ ਤਾਜ਼ਾ ਅਪਡੇਟਸ ਦੇ ਲਈ ਟੀਵੀ ਪੰਜਾਬ ਨੂੰ ਸਬਸਕ੍ਰਾਈਬ ਕਰੋ ਤੇ ਕਲਿੱਕ ਕਰੋ ਬੈਲ ਆਈਕਨ ਤੇ। ਓਟਵਾ ਕਿਊਬੈਕ ਵਿੱਚ ਹੜ੍ਹ ਦੇ ਸਮੇਂ ਮਦਦ ਕਰੇਗਾ। ਕਿਊਬੈਕ ਨੇ ਕੈਨੇਡੀਅਨ ਆਰਮਡ ਫੋਰਸ ਦੀ ਹੜ੍ਹ ਨਾਲ ਨਜਿੱਠਣ ਲਈ ਮਦਦ ਮੰਗੀ ਸੀ। ਕਿਊਬੈਕ ਦੀ ਪਬਲਿਕ ਸਿਕਿਉਰਿਟੀ ਮੰਤਰੀ ਨੇ ਕਿਹਾ ਕਿ ਉਨ੍ਹਾਂ ਨੂੰ ਕੈਨੇਡੀਅਨ ਆਰਮਡ ਫੋਰਸਿਸ ਦੀ ਮਦਦ ਚਾਹੀਦੀ ਹੈ ਤਾਂ ਕਿ ਸੂਬੇ ਵਿੱਚ ਜਿੱਥੇ ਹਾਲਾਤ ਜ਼ਿਆਦਾ ਖਰਾਬ ਹੋਣ ਦੀ ਸੰਭਾਵਨਾ ਹੈ ਉੱਥੇ ਲੋਕਾਂ ਦੀ ਮਦਦ ਕੀਤੀ ਜਾ ਸਕੇ। ਸ਼ਨੀਵਾਰ ਤੱਕ ਦੱਖਣੀ ਕਿਊਬੈਕ ਵਿੱਚ ਕੁਝ ਖੇਤਰਾਂ ਦਰਮਿਆਨ ਮੀਂਹ 80 ਮਿਲੀਮੀਟਰ ਤੱਕ ਪੈਣ ਦੀ ਸੰਭਾਵਨਾ ਬਣੀ ਹੋਈ ਹੈ ਤੇ ਮਾਹਰਾਂ ਦਾ ਕਹਿਣਾ ਹੈ ਕਿ ਧਰਤੀ ਇੰਨੀ ਜੰਮੀ ਹੋਈ ਹੈ ਕਿ ਪਾਣੀ ਨੂੰ ਅੰਦਰ ਸਮਾ ਨਹੀਂ ਰਹੀ, ਜਿਸ ਕਰਕੇ ਪਾਣੀ ਦਾ ਪੱਧਰ ਹੋਰ ਵੱਧ ਜਾਵੇਗਾ। ਇਸ ਦੇ ਨਾਲ ਹੀ ਬਰਫ਼ ਵੀ ਜਲਦੀ ਨਾਲ ਖੁਰਨ ਲੱਗ ਗਈ ਹੈ। ਕੁਝ ਖੇਤਰਾਂ ਵਿੱਚ ਹੜ੍ਹ ਸਾਲ 2017 ਦੀ ਮਿਆਦ ਨੂੰ ਵੀ ਪਾਰ ਕਰ ਸਕਦੇ ਨੇ। ਫੈਡਰਲ ਸੇਫਟੀ ਮੰਤਰੀ ਰਾਲਫ ਗੁਡੇਲ ਨੇ ਕਿਹਾ ਕਿ ਉਹ ਕਿਊਬੈਕ ਦੀ ਮਦਦ ਕਰਨਗੇ, ਪਰ ਇਸ ਬਾਰੇ ਓਟਵਾ ਤੋਂ ਜਾਣਕਾਰੀ ਆਉਣੀ ਬਾਕੀ ਹੈ ਕਿ ਕਿਸ ਤਰ੍ਹਾਂ ਸੂਬੇ ਦੀ ਮਦਦ ਕੀਤੀ ਜਾ ਸਕਦੀ ਹੈ। ਕਿਊਬੈਕ ਵਿੱਚ ਐਤਵਾਰ ਦੇ ਦਿਨ ਵੀ ਸਟੋਰਜ਼ ਖੁੱਲ੍ਹਣ ਦੀ ਇਜਾਜ਼ਤ ਹੋਵੇਗੀ ਤਾਂ ਕਿ ਪ੍ਰਭਾਵਿਤ ਲੋਕਾਂ ਦੀ ਮਦਦ ਕੀਤੀ ਜਾ ਸਕੇ, ਜਦਕਿ ਕਿਊਬੈਕ ਦੇ ਕਾਨੂੰਨ ਮੁਤਾਬਕ ਜ਼ਿਆਦਾਤਰ ਬਿਜ਼ਨਸ ਈਸਟਰ ਸੰਡੇ ਨੂੰ ਖੁੱਲ੍ਹ ਨਹੀਂ ਸਕਦੇ, ਪਰ ਇਸ ਵਾਰ ਅਜਿਹਾ ਨਹੀਂ ਹੋਵੇਗਾ।